ਸੁਪਰੀਮ ਕੋਰਟ ਦਾ ਐਨਏ 60 ਜ਼ਿਮਨੀ ਇੰਤਖਾਬਾਤ ਕਰਵਾਉਣ ਦਾ ਹੁਕਮ। ਇਲੈਕਸ਼ਨ ਕਮਿਸ਼ਨ ਦੇ ਤਮਾਮ ਮਰਹਿਲ ਨਵੇਂ ਸਿਰੋਂ ਥੀ ਸਨ। ਅਦਾਲਤ ਦਾ ਸ਼ੇਖ ਰਸ਼ੀਦ ਦੀ ਦਰਖਾਸਤ ਤੇ ਫੈਸਲਾ। ਅਵਾਮੀ ਮੁਸਲਿਮ ਲੀਗ ਰਾਸ਼ਿਦ ਸ਼ਫੀਕ ਨੂੰ ਉਮੀਦਵਾਰ ਨਾਮਜ਼ਦ ਕਰ ਦਿੱਤਾ। ਸ਼ੇਖ ਰਸ਼ੀਦ ਦੀ ਆਪੋਜੀਸ਼ਨ ਤੇ ਤਨਕੀਦ। ਆਖਿਆ ਜਿਹੜੇ ਧਾਂਦਲੀ ਦਾ ਰੋਮਣਾ ਰੋਂਦੇ ਪੈਣ ਉਹਨਾਂ ਦੇ ਮੁਕੱਦਰ ਵਿੱਚ ਹੋਰ ਰੋਂ ਬਣਾਈਏ। ਲੋਕ ਧਾਂਦਲੀ ਦਾ ਰੋਣਾ ਰੋ ਰਹੇ ਹਨ, ਉਨਕੀ ਆਦਤ ਹੀ ਰੋਣਾ ਹੈ, ਉਨਕੇ ਮੁਕੱਦਰ ਮੇਂ ਅਬ ਰੋਣਾ ਲਿਖਾ ਗਿਆ ਹੈ। ਮੈਂ ਸਿਆਸਤ ਮੇਂ ਬਚਪਨ ਸੇ ਹੂੰ, ਆਜ ਤੱਕ ਮੈਨੇ ਯੇ ਨਹੀਂ ਸੁਨਾ ਕਿ ਹਾਰਨੇ ਵਾਲੇ ਨੇ ਕਹਾ ਕਿ ਮੈਂ ਜਾਇਜ਼ ਹਾਰਾ ਹੂੰ। ਇੰਤਖਾਬੀ ਮੁਹਿੰਮ ਵਿੱਚ ਮੁਖਾਲਫੀਨ ਦੇ ਖਿਲਾਫ ਨਾਜ਼ੇਬਾ ਅਲਫਾਜ਼ ਦੇ ਇਸਤੇਮਾਲ ਦਾ ਮਾਮਲਾ। ਇਲੈਕਸ਼ਨ ਕਮਿਸ਼ਨ ਪ੍ਰਵੇਸ਼ ਕਟਕ ਦੇ ਖਿਲਾਫ ਨੋਟਿਸ ਦਾ ਫੈਸਲਾ। 9 ਅਗਸਤ ਨੂੰ ਸੁਣੇ ਸੀ ਸਾਬਕ ਵਜ਼ੀਰ ਆਲਾ ਤਹਿਰੀਰੀ ਮਾਫੀ ਮੰਗੀ ਦੀ। ਦੌਰਾਨ ਸਮਾਤ ਪ੍ਰਵੇਸ਼ ਖਟਕ ਦੀ ਤਕਰੀਰ ਵੀ ਸੁਣਾਈ ਗਈ। ਪੰਜਾਬ ਵਿੱਚ ਮੈਦਾਨ ਖੁੱਲ੍ਹਾ ਕਹਿਣਾ ਛੁੜੇ ਸੂ ਨੂੰ ਲਿਖ ਦੇ ਤਖ਼ਤੇ ਲਾਹੌਰ ਤੇ ਕਬਜ਼ਾ ਬਰਕਰਾਰ ਰੱਖਣ ਕਿਤੇ ਆਖਰੀ ਵਕਤ ਤੇ ਕੋਸ਼ਿਸ਼ਾਂ ਜਾਰੀ ਰੱਖਣ ਦਾ ਐਲਾਨ। ਲੀਗੀ ਰਹਿਨਮਾਵਾਂ ਦਾ ਨੰਬਰ ਪੂਰਾ ਥੀ ਮਣ ਦਾ ਦਾਵਾ। ਪਾਕ ਪਤਣ ਵਿੱਚ PP 191 ਦੇ ਮੁਸਤਰਦ ਵੋਟਾਂ ਤੇ ਪੋਸਟਲ ਬੈਲਟ ਦੀ ਵਲਾ ਗਿਣਤੀ ਦੇ ਬਾਅਦ ਤਮਾਮ ਉਮੀਦਵਾਰਾਂ ਦੇ ਵੋਟਾਂ ਦੀ ਤਾਦਾਦ ਵੱਧ ਗਈ। ਨਵੇਂ ਨਤਾਇਜ ਮੁਤਾਬਕ PTI ਦੇ ਫਾਰੂਕ ਮੁਮਤਾਜ਼ ਮਾਨੀ ਕਾ 111 ਵੋਟਾਂ ਦੀ ਲੀਡ ਨਾਲ ਕਾਮਯਾਬ ਥੀ ਗਏ।